श्री गुरु ग्रंथ साहिब जी की बेअदबी और कोटकपूरा गोली कांड के नाल जुड़े मामले दे विच पंजाब दे साबका डीजीपी सुमेध सैनी तो लगातार 4 घंटे तक पुछ पड़ताल हुई। सवेरे 11:30 बजे चंडीगढ़ स्थित पंजाब पुलिस हैडक्वार्टर से सैनी पहुंचा। 3:30 बजे तक सैनी तो पुछगिछ हुई। डीजीपी LK यादव की अगवाई वाली स्पैशल इन्वेस्टिगेशन टीम इस गोलीकांड की जांच कर रही है। जिस वक्त गोलीकांड वापरिया सुमेध सैनी पंजाब का डीजीपी सी, उन्हां तो पुछया गया कि घटना दिन प्रदर्शनकारियों से गोलियां चलाने का ऑर्डर किसने दिता सी। हालांकि पंजाब पुलिस ने हाले अधिकारित तौर पर पूरी पुछगिछ के बारे में कुछ नहीं कहा। खबरां पढ़े जाने तक सवेर के बुलेटिन दे विच तुहानू इस बारे कोई अहम जानकारी दे सकते हैं। पंजाब की आम आदमी पार्टी की सरकार ने भी पिछली कैप्टन सरकार के वांगू माल पटवारी दी असामियां का पुनर्गठन करते हुए पटवारियों दीआं पंजाब च असामियां की गिणती 6716 तो घटा के 3660 कर दिती है। यानी कि 1056 पटवारियों ने पोस्टा खत्म कर दी गई। इसका विरोध करते हुए रेवन्यू पटवार यूनियन के सूबा प्रधान हरवीर सिंह ढींसा ने पंजाब सरकार के इस फैसले नूं पंजाब दे बेरोजगारां दे नाल धोखा दस्या है। कहिंदे पंजाब दे विच 13 जिलों तो 23 जिले बन चुके ने, तहसीलों 12 तो 96 बन चुकियां ने। लंघे सालों विच पंजाब दा शहरीकरण होण ते नवे जिले ते तहसीलां बनन नाल ग्राउंड लैवल ते पटवारियों का काम घटन की बजाय वध्या है, पर सरकार पोस्टा वधाउण की बजाय घटा रही है। इस मसले ते कांग्रेस विधायक सुखपाल सिंह खहरा ने आम आदमी पार्टी नूं घेरदिआं पुछिआ कि हुण बदलाव ने कैप्टन अमरिंदर सिंह दी सरकार दे हुक्मां नूं लागू करना शुरू कर दिता है। कहिंदे कैप्टन दी सरकार ने 2019 दे विच कैबिनेट दे वल्लों कीते गए फैसले दे मुताबिक पटवारियां दीआं 1000 असामियां घटा दित्तियां सी। होर नौकरियां दे अपने वादे नूं लागू करन दी बजाए इस सरकार ने नौकरियां दे विच कटौती करनी शुरू कर दित्ती है। कहिंदे इन्हां दे विच ते रवायती पार्टियां दे विच आखिरकार की फर्क है। पंजाब दे फिरोजपुर तो एक चंगी खबर दस दिने आ। फिरोजपुर दे विच तैनात एक पुलिस वाले दी 6 रुपये दे विच किस्मत बदल गई है। कुलदीप सिंह नाम दे कांस्टेबल ने 6 रुपये दी लॉटरी टिकट खरीदी सी, जिस ते उसनों 1 करोड़ रुपये दा इनाम निकलिया है। बहुत ही सधारण तरीके दे नाल गुजर बसर करन वाले कुलदीप सिंह दा परिवार ते उसकी मां खुशी नाल फुले नहीं समा रहे। कांस्टेबल कुलदीप सिंह राजस्थान के गंगानगर का रहने वाला है, श्री गंगानगर का रहने वाला है। नौकरी कारण पूरा परिवार है जिहड़ा राजस्थान तो पंजाब आ गया सी। लुधियाने दे विच पूरा परिवार रहिंदा है। मां दे कहण ते कुछ महीने पहला कांस्टेबल ने लाटरी पाई सी ते पहली वारी शायद टिकट खरीदी सी ते किस्मत बदल गई है ते इनाम जिहड़ा करोड़ रुपये दा निकलिया है उसदे विचों कुछ पैसे गुरु घर दे लई दान करेगा। पंजाब दे पशु पालन मच्छी पालन ते डेयरी विकास मंत्री लालजीत सिंह भुल्लर ने लंपी स्किन बीमारी की रोकथाम दे लई ते कलस्टर जिलियां नूं दवाइयां दी खरीद ते होर रोकथाम ते जागरूकता दे लई 76 लाख रुपये जारी ਕੀਤੇ ਨੇ। ਮੰਤਰੀ ਨੇ ਦੱਸਿਆ ਕਿ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਲੰਪੀ ਸਕਿਨ ਬਿਮਾਰੀ ਦਾ ਜਿਹੜਾ ਵਧੇਰੇ ਪ੍ਰਕੋਪ ਸਾਹਮਣੇ ਆਇਆ ਹੈ, ਇਸ ਲਈ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ, ਅੰਮ੍ਰਿਤਸਰ, ਤਰਨ ਤਾਰਨ, ਫਾਜ਼ਿਲਕਾ ਤੇ ਫਿਰੋਜ਼ਪੁਰ ਨੂੰ 5-5 ਲੱਖ ਰੁਪਏ ਤੇ ਬਾਕੀ ਜ਼ਿਲ੍ਹਿਆਂ ਨੂੰ 3-3 ਲੱਖ ਰੁਪਏ ਜਾਰੀ ਕੀਤੇ ਗਏ ਨੇ। ਮੰਤਰੀ ਨੇ ਕਿਹਾ ਕਿ ਸਰਕਾਰ ਨੇ ਇਸ ਬਿਮਾਰੀ ਦੀ ਰੋਕਥਾਮ ਦੇ ਲਈ ਐਡਵਾਈਜ਼ਰੀ ਤੇ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਨੇ। ਅਧਿਕਾਰੀਆਂ ਨੂੰ ਸਖਤੀ ਨਾਲ ਪਾਲਣਾ ਕਰਨ ਦੇ ਨਿਰਦੇਸ਼ ਦਿੱਤੇ ਨੇ। ਨਾਲ ਹੀ ਮੰਤਰੀ ਜੀ ਨੇ ਪਸ਼ੂ ਪਾਲਕਾਂ ਨੂੰ ਵੀ ਇਹ ਭਰੋਸਾ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੇ ਵਿੱਚ ਨਾ ਆਓ, ਸੰਜਮ ਤੋਂ ਕੰਮ ਲਓ, ਸਾਵਧਾਨੀ ਤੋਂ ਕੰਮ ਲਓ, ਪਸ਼ੂਆਂ ਨੂੰ ਕੁਛ ਨਹੀਂ ਹੋਵੇਗਾ। ਰਾਜਸਥਾਨ ਦੇ ਵਿੱਚ ਇਹ ਬਿਮਾਰੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ। ਪਟਿਆਲਾ ਦੇ ਵਿੱਚ ਬੁੱਧਵਾਰ ਨੂੰ ਜਿਹੜੀ ਘਟਨਾ ਵਾਪਰੀ ਹੈ, ਲੁੱਟ ਦੀ ਵੱਡੀ ਘਟਨਾ ਵਾਪਰੀ ਹੈ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਮੂੰਹ ਦੇ ਵਿੱਚ ਉਂਗਲਾਂ ਪਾ ਲਓਗੇ, ਕਿਉਂਕਿ ATM ਤੋਂ 35 ਲੱਖ ਰੁਪਏ 8 ਸਾਲ ਦੇ ਬੱਚੇ ਨੇ ਚੋਰੀ ਕਰ ਲਏ। ਪੁਲਿਸ ਦੇ ਸਖਤ ਪਹਿਰੇ ਦੇ ਬਾਵਜੂਦ ਸ਼ੇਰਾਂ ਵਾਲਾ ਗੇਟ ਪਟਿਆਲਾ ਦੇ ਕੋਲ ਸਥਿਤ ਸਟੇਟ ਬੈਂਕ ਆਫ ਇੰਡੀਆ ਦੇ ਵਿੱਚੋਂ 35 ਲੱਖ ਰੁਪਏ ਦਿਨ ਦਿਹਾੜੇ ਚੋਰੀ ਹੋ ਗਏ। ਰਾਸ਼ੀ ਬੈਂਕ ਮੁਲਾਜ਼ਮਾਂ ਨੇ ATM ਦੇ ਵਿੱਚ ਪਾਉਣ ਲਈ ਹਾਸਲ ਕੀਤੀ ਸੀ। ਰੁਪਈਆਂ ਵਾਲਾ ਬੈਗ ਹੈ ਜਿਹੜਾ ਉਹ ਬੈਂਕ ਦੇ ਇੱਕ ਕਾਊਂਟਰ 'ਚ ਰੱਖਿਆ ਹੋਇਆ ਸੀ, ਜਿਸ ਦਾ ਪਹਿਲਾਂ ਤੋਂ ਹੀ ਖੜੇ 8 ਸਾਲ ਦੇ ਬੱਚੇ ਨੂੰ ਪੂਰਾ ਪਤਾ ਸੀ। ਜਿਵੇਂ ਹੀ ਕਾਊਂਟਰ ਤੋਂ ਮੁਲਾਜ਼ਮ ਆਸੇ ਪਾਸੇ ਗਿਆ, ਲੜਕਾ ਬੈਂਕ 'ਚੋਂ ਨੋਟਾਂ ਵਾਲਾ ਬੈਗ ਲੈ ਕੇ ਫਰਾਰ ਹੋ ਗਿਆ। ਘਟਨਾ ਦੀ ਇਤਲਾਹ ਮਿਲਣ ਤੋਂ ਬਾਅਦ ਪੁਲਿਸ ਨੇ ਸ਼ਹਿਰ ਦੇ ਵਿੱਚ ਪੂਰੀ ਚੌਕਸੀ ਵਧਾ ਦਿੱਤੀ ਅਤੇ ਪੁਲਿਸ ਅਧਿਕਾਰੀਆਂ ਸਮੇਤ CIA ਸਟਾਫ ਪਟਿਆਲਾ ਦੇ ਇੰਚਾਰਜ ਸ਼ਮਿੰਦਰ ਸਿੰਘ ਵੀ ਆਪਣੀ ਪੁਲਿਸ ਟੀਮ ਸਮੇਤ ਮੌਕੇ ਤੇ ਪਹੁੰਚ ਗਏ। CCTV ਦੀਆਂ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿ 8 ਸਾਲ ਦੇ ਇਸ ਡਕੈਤ ਬੱਚੇ ਨੇ 15-20 ਮਿੰਟ ਤੱਕ ਬੈਂਕ ਦੇ ਵਿੱਚ ਰੇਕੀ ਵੀ ਕੀਤੀ। ਜਿਵੇਂ ਹੀ ਮੌਕਾ ਮਿਲਿਆ
ਪੈਸਿਆਂ ਵਾਲਾ ਬੈਗ ਲੈ ਕੇ ਲੱਖਾਂ ਰੁਪਈਆਂ ਦਾ ਬੈਗ ਲੈ ਕੇ ਫੁਰ ਹੋ ਗਿਆ। ਤਾਲਿਬਾਨ ਦੀ ਸਰਕਾਰ ਵਾਲੇ ਅਫਗਾਨਿਸਤਾਨ ਦੇ ਵਿੱਚ ਘੱਟ ਗਿਣਤੀਆਂ ਤੇ ਜ਼ੁਲਮ ਲਗਾਤਾਰ ਵੱਧ ਰਿਹਾ ਹੈ। ਇਸ ਦੇ ਮੱਦੇਨਜ਼ਰ 30 ਅਫਗਾਨ ਸਿੱਖਾਂ ਦਾ ਬੁੱਧਵਾਰ ਨੂੰ ਜਥਾ ਕਾਬੁਲ ਤੋਂ ਦਿੱਲੀ ਪਹੁੰਚਿਆ। ਇਹ ਅਫਗਾਨ ਨਾਗਰਿਕ ਹਵਾਈ ਜਹਾਜ਼ ਰਾਹੀਂ ਭਾਰਤ ਪਹੁੰਚੇ। ਇੰਡੀਅਨ ਵਰਲਡ ਫੋਰਮ ਦੇ ਪ੍ਰਧਾਨ ਪੁਨੀਤ ਸਿੰਘ ਚੰਡੋਕ ਨੇ ਦੱਸਿਆ ਕਿ ਅਫਗਾਨਿਸਤਾਨ ਦੇ ਵਿੱਚ ਹਾਲੇ ਵੀ 110 ਸਿੱਖ ਰਹਿੰਦੇ ਨੇ, ਜਦਕਿ 61 ਈ ਵੀਜ਼ਾ ਅਰਜ਼ੀਆਂ ਭਾਰਤ ਸਰਕਾਰ ਦੇ ਫੈਸਲੇ ਦੀ ਉਡੀਕ ਦੇ ਵਿੱਚ ਨੇ। ਉਧਰ ਰਾਜ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੈਂਬਰ ਹਰਭਜਨ ਸਿੰਘ ਨੇ ਵੀ ਸੰਸਦ ਦੇ ਵਿੱਚ ਅਫਗਾਨਿਸਤਾਨ ਦੇ ਸਿੱਖਾਂ ਦਾ ਮੁੱਦਾ ਚੁੱਕਦਿਆਂ ਕਿਹਾ ਕਿ ਉੱਥੇ ਹਮਲੇ ਸਿਰਫ ਸਿੱਖ ਕੌਮ ਤੇ ਹੀ ਕਿਉਂ ਹੋ ਰਹੇ ਨੇ। ਇਸੇ ਤਰ੍ਹਾਂ ਪੰਜਾਬ ਤੋਂ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਵੀ ਬੁੱਧਵਾਰ ਨੂੰ ਸਦਨ ਦੇ ਵਿੱਚ ਪੰਜਾਬ ਦੇ ਪਾਣੀਆਂ ਤੇ ਸੇਮ ਦਾ ਮੁੱਦਾ ਚੁੱਕਿਆ। ਆਮ ਆਦਮੀ ਪਾਰਟੀ ਪੰਜਾਬ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ, ਦੱਸਿਆ ਕਿ ਪੰਜਾਬ ਦੇ ਪਾਣੀਆਂ ਤੇ ਸੇਮ ਕਾਰਨ ਹੁੰਦੇ ਨੁਕਸਾਨ ਦੇ ਮੁੱਦੇ ਦੀ ਗੂੰਜ ਪਾਰਲੀਮੈਂਟ ਦੇ ਵਿੱਚ ਪਈ ਹੈ। ਰਾਜ ਸਭਾ ਦੇ ਚੇਅਰਮੈਨ ਐਮ ਵੈਂਕਈਆ ਨਾਇਡੂ ਨੇ ਬੁੱਧਵਾਰ ਨੂੰ ਆਮ ਆਦਮੀ ਪਾਰਟੀ ਦੇ ਇੱਕ ਹੋਰ ਰਾਜ ਸਭਾ ਮੈਂਬਰ ਰਾਘਵ ਚੱਡਾ ਦੇ ਵੱਲੋਂ ਨਿਯਮ 267 ਤਹਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀਆਂ ਸਰਾਵਾਂ ਤੇ 12% GST ਲਾਉਣ ਦੇ ਮੁੱਦੇ ਤੇ ਚਰਚਾ ਲਈ ਦਿੱਤੇ ਸਸਪੈਂਸ਼ਨ ਨੋਟਿਸ ਨੂੰ ਰੱਦ ਕਰ ਦਿੱਤਾ। ਰਾਘਵ ਚੱਡਾ ਦੇ ਵੱਲੋਂ ਦਿੱਤੇ ਗਏ ਨੋਟਿਸ ਦੇ ਵਿੱਚ ਕਿਹਾ ਗਿਆ ਸੀ ਕਿ ਅੰਮ੍ਰਿਤਸਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਦੀਆਂ ਸਰਾਵਾਂ ਤੇ 12% GST ਲਾਉਣ ਦੇ ਮੁੱਦੇ ਤੇ ਚਰਚਾ ਲਈ 0 ਆਵਰ ਤੇ ਪ੍ਰਸ਼ਨ ਕਾਲ ਤੇ ਹੋਰ ਕਾਰਵਾਈ ਨੂੰ ਮੁਅੱਤਲ ਕੀਤਾ ਜਾਵੇ। ਪੰਜਾਬ ਦੇ ਲੋਕਾਂ ਦੇ ਲਈ, ਖਾਸ ਕਰਕੇ ਮਰੀਜ਼ ਲੋਕਾਂ ਦੇ ਲਈ ਚਿੰਤਾ ਵਾਲੀ ਖਬਰ ਹੈ ਕਿ ਆਯੁਸ਼ਮਾਨ ਭਾਰਤ ਸਕੀਮ ਦੇ ਅਧੀਨ ਪੰਜਾਬ ਦੇ ਜਿਨ੍ਹਾਂ ਲੋਕਾਂ ਦਾ ਇਲਾਜ PGI ਚੰਡੀਗੜ੍ਹ ਦੇ ਵਿੱਚ ਹੁੰਦਾ ਸੀ ਉਹ ਹੁਣ ਨਹੀਂ ਹੋ ਸਕੂਗਾ, ਕਿਉਂਕਿ PGI ਨੇ ਪੰਜਾਬ ਦੇ ਇਹਨਾਂ ਲੋਕਾਂ ਦਾ ਇਲਾਜ ਕਰਨ ਤੋਂ ਮਨਾ ਕਰ ਦਿੱਤਾ। ਇਸ ਦਾ ਕਾਰਨ ਦੱਸਿਆ ਗਿਆ ਕਿ ਪੰਜਾਬ ਸਰਕਾਰ ਨੇ 6 ਮਹੀਨੇ ਦੇ 16 ਕਰੋੜ ਦੇ ਰੁਪਈਏ ਨਹੀਂ ਦਿੱਤੇ, ਬਕਾਇਆ ਖੜਾ ਹੈ। ਮਾਨ ਸਰਕਾਰ ਨੇ ਹਾਲਾਂਕਿ ਬਜਟ ਸੈਸ਼ਨ ਦੌਰਾਨ ਦਾਅਵਾ ਕੀਤਾ ਸੀ ਕਿ ਉਹਨਾਂ ਨੇ ਸਿਹਤ ਬਜਟ ਦੇ ਵਿੱਚ 23% ਦਾ ਵਾਧਾ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸਿਹਤ ਸੁਧਾਰ ਦੇਖਣ ਨੂੰ ਮਿਲਣਗੇ, ਪਰ PGI ਨੇ ਪੰਜਾਬ ਸਰਕਾਰ ਦੇ ਦਾਅਵਿਆਂ ਦੀ ਪੋਲ ਜ਼ਰੂਰ ਖੋਲੀ ਹੈ। ਹਰ ਮਹੀਨੇ PGI ਚੰਡੀਗੜ੍ਹ ਦੇ ਵਿੱਚ ਆਯੁਸ਼ਮਾਨ ਭਾਰਤ ਸਕੀਮ ਅਧੀਨ ਪੰਜਾਬ ਦੇ 1200 ਤੋਂ 1400 ਮਰੀਜ਼ ਇਲਾਜ ਲਈ ਜਾਂਦੇ ਨੇ, ਪਰ 16 ਕਰੋੜ ਨਾ ਮਿਲਣ ਦੀ ਵਜ੍ਹਾ ਕਰਕੇ PGI ਨੇ ਇੰਸ਼ੋਰੈਂਸ ਸਕੀਮ ਦੇ ਅਧੀਨ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ। ਪੰਜਾਬ ਤੋਂ PGI ਦੇ ਵਿੱਚ ਚੰਗੇ ਇਲਾਜ ਲਈ ਆਉਣ ਵਾਲੇ ਮਰੀਜ਼ਾਂ ਨੂੰ ਨਿਰਾਸ਼ ਹੋ ਕੇ ਵਾਪਸ ਜਾਣਾ ਪੈ ਰਿਹਾ ਹੈ। PGI ਨੇ 21 ਦਸੰਬਰ 2021 ਨੂੰ 16 ਕਰੋੜ ਦਾ ਕਲੇਮ ਪੰਜਾਬ ਸਰਕਾਰ ਨੂੰ ਭੇਜਿਆ ਸੀ, ਪਰ ਹਾਲੇ ਤੱਕ ਢੇਲਾ ਵੀ ਨਹੀਂ ਮਿਲਿਆ। ਇਸ ਲਈ 1 ਅਗਸਤ ਤੋਂ PGI ਨੇ ਪੰਜਾਬ ਦੇ ਵਸਨੀਕਾਂ ਦੇ ਲਈ ਆਯੁਸ਼ਮਾਨ ਸਕੀਮ ਤਹਿਤ ਇਲਾਜ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਹਾਲਾਂਕਿ ਬਾਕੀ ਜਿਹੜੇ ਮਰੀਜ਼ ਉਂਝ ਤੁਸੀਂ ਇਲਾਜ ਕਰਵਾਉਣ ਜਾਓਗੇ ਤੁਹਾਡਾ ਹੋਏਗਾ, ਪਰ ਜੇ ਤੁਸੀਂ ਇਸ ਸਕੀਮ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ PGI ਇਲਾਜ ਨਹੀਂ ਦੇਵੇਗੀ।